ਕਾਂਗਰਸੀ ਹੈਲਪ ਬੜੀ ਸਾਰੀ ਸਾਡੇ ਮੁੱਖ ਮੰਤਰੀ ਸਾਹਿਬ ਕਰਿਆ ਸੀ ਜਦੋਂ ਉੱਥੇ ਜਾ ਕੇ ਉਹਨਾਂ ਨੇ ਬੋਲਿਆ ਬਈ 11 ਲੱਖ ਸਕੂਲ ਮੈਂ ਬਣਾ ਨੌਕਰੀਆਂ ਦੇਤੀਆਂ ਅਤੇ 5500 ਮੈਂ ਸਕੂਲ ਬਣਾਤੇ। ਕਾਂਗਰਸ ਨਹੀਂ ਸਾਰੀਆਂ ਪਾਰਟੀਆਂ ਨੂੰ ਟੱਕਰ ਦੇਵਾਂਗੇ, ਬੀਜੇਪੀ ਸਭ ਤੋਂ ਵੱਡੀ ਪਾਰਟੀ ਆ। ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਲਈ ਸਾਰੇ ਕੇਜਰੀਵਾਲ ਨੂੰ ਵਧਾਈਆਂ ਦੇ ਰਹੇ ਹਨ। ਉੱਥੇ ਹੀ ਪੰਜਾਬ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕ ਸਰਬਜੀਤ ਮਾਣੂਕੇ ਵੱਲੋਂ ਇੱਕ ਹੈਰਾਨ ਕਰਨ ਵਾਲਾ ਬਿਆਨ ਦੇ ਦਿੱਤਾ ਗਿਆ ਹੈ। ਸਰਬਜੀਤ ਕੌਰ ਮਾਣੂਕੇ ਵੱਲੋਂ ਆਮ ਆਦਮੀ ਪਾਰਟੀ ਦੀ ਜਿੱਤ ਲਈ ਕੈਪਟਨ ਅਮਰਿੰਦਰ ਦਾ ਧੰਨਵਾਦ ਕੀਤਾ ਗਿਆ ਹੈ। ਤੁਸੀਂ ਵੀ ਸੁਣੋ ਕਿਉਂ ਉਹਨਾਂ ਨੇ ਇੱਦਾਂ ਕਿਹਾ। ਸਾਡੇ ਨਾਲ ਜਗਰਾਓਂ ਹਲਕੇ ਤੋਂ ਸਿਟਿੰਗ MLA ਸਰਬਜੀਤ ਕੌਰ ਮਾਣੂਕੇ ਜੀ ਮੌਜੂਦ ਆ। ਮੈਮ, ਕਿਵੇਂ ਦੇਖਦੇ ਹੋ ਦਿੱਲੀ ਵਿੱਚ ਜਿਵੇਂ ਦੇਖਿਆ ਜਾ ਰਿਹਾ ਕਾਂਗਰਸ ਦਾ ਇਹ ਖਾਤਾ ਵੀ ਨਹੀਂ ਖੁੱਲਿਆ ਰੋਜ਼ਾਨਾ ਦੇ ਵਿੱਚ, ਉਸ ਨੂੰ ਤੁਸੀਂ ਕਾਂਗਰਸ ਪਾਰਟੀ ਨੂੰ ਕਿਵੇਂ ਦੇਖਦੇ ਹੋ? ਕਾਂਗਰਸੀ ਹੈਲਪ ਬੜੀ ਸਾਰੀ ਸਾਡੇ ਮੁੱਖ ਮੰਤਰੀ ਸਾਹਿਬ ਕਰਿਆ ਸੀ ਜਦੋਂ ਉੱਥੇ ਜਾ ਕੇ ਉਹਨਾਂ ਨੇ ਬੋਲਿਆ ਬਈ 11 ਲੱਖ ਸਕੂਲ ਮੈਂ ਬਣਾ ਨੌਕਰੀਆਂ ਦੇਤੀਆਂ ਅਤੇ 5500 ਮੈਂ ਸਕੂਲ ਬਣਾਤੇ। ਉੱਥੇ ਉਹ ਹੈਲਪ ਕਰਿਆ ਸੀ ਉਹਨਾਂ ਲੋਕਾਂ ਨੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਉੱਥੇ ਜੋ ਹੁੰਦਾ ਇੱਥੇ ਲੋਕ ਰਾਤੋ ਰਾਤ ਫੋਨ ਕਰਕੇ ਪੁੱਛ ਲੈਂਦੇ ਆ ਬਈ ਤੁਹਾਡੇ ਹੋਏ ਆ, ਕਿਸੇ ਨੂੰ ਕੁਛ ਨਹੀਂ ਲੱਭਿਆ, ਉਹਨਾਂ ਨੂੰ ਪਤਾ ਲੱਗਿਆ ਵੀ ਇਲੈਕਸ਼ਨ ਤੋਂ ਪਹਿਲਾਂ ਹੀ ਝੂਠ ਬੋਲੀ ਜਾਂਦੀ ਆ, ਬਾਅਦ 'ਚ ਕੀ ਕਰਨਗੇ ਜੀ? ਅਤੇ 2022 ਵਿੱਚ ਤੁਹਾਨੂੰ ਕੀ ਲੱਗਦਾ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਾਂਗਰਸ ਨੂੰ ਟੱਕਰ ਦੇ ਸਕੂਗੀ? ਬਿਲਕੁਲ ਜੀ, ਕਾਂਗਰਸ ਨਹੀਂ ਸਾਰੀਆਂ ਪਾਰਟੀਆਂ ਨੂੰ ਟੱਕਰ ਦੇਵਾਂਗੇ। ਬੀਜੇਪੀ ਸਭ ਤੋਂ ਵੱਡੀ ਪਾਰਟੀ ਆ ਜਿਹਨੂੰ ਟੱਕਰ ਦੇ ਕੇ ਅਸੀਂ ਬਿਲਕੁਲ ਸਰਕਾਰ ਤੀਜੀ ਵਾਰੀ ਬਣਾਉਣ ਜਾ ਰਹੇ ਹਾਂ ਅਤੇ ਬੁਹਾਰੀ ਬਹੁਮਤ ਨਾਲ ਬਣਾਉਣ ਜਾ ਰਹੇ ਹਾਂ। ਇਹ ਪਾਰਟੀ ਹੁਣ ਇੱਕ ਜ਼ਰੂਰ ਆ ਗਿਆ ਬਈ ਕੁਛ ਤੁਹਾਡੇ ਤਾਂ ਉਹ ਪਾਰਟੀ, ਕਈ ਪਾਰਟੀਆਂ ਧਰਮ ਦੇ ਨਾਂ 'ਤੇ ਰਾਜਨੀਤੀ ਕਰਦੀਆਂ। ਅਸੀਂ ਧਰਮ ਦੇ ਰਾਹ 'ਤੇ ਚੱਲਣਾ ਸਿਖਾਉਂਦੇ ਹਾਂ ਵੀ ਸਿੱਖਿਆ ਲਓ, ਤੁਹਾਨੂੰ ਸਿਹਤ ਵਧੀਆ ਮਿਲੇ, ਸੁਰੱਖਿਆ ਵਧੀਆ ਮਿਲੇ ਤਾਂ ਤੁਸੀਂ ਆਪਣੇ ਆਪ ਫਰੀ ਮਾਈਂਡ ਹੋ ਕੇ ਜੰਮੋਗੇ। ਦਿੱਲੀ ਵਿੱਚ ਹਜੇ ਤੱਕ ਦੇਖਿਆ ਜਾ ਰਿਹਾ 53 ਸੀਟਾਂ ਦਾ ਜਿਹੜਾ ਰੁਝਾਨ ਅਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿੰਨੀਆਂ ਕੁ ਪਾਰਟੀਆਂ 'ਤੇ ਜਿੱਤ ਹਾਸਿਲ ਹੋਊਗੀ ਆਮ ਆਦਮੀ? ਦੇਖੋ ਜੀ, ਪਾਰਟੀ ਅੱਛੀ ਭਾਰੀ ਪੂਰਨ ਬਹੁਮਤ ਨਾਲ ਸਰਕਾਰ ਬਣਾਏਗੀ, ਕਿਸੇ ਦਾ ਕੋਲੀਜ਼ਨ ਨਹੀਂ ਹੋਏਗਾ, ਕਿਸੇ ਦਾ ਕੁਛ ਨਹੀਂ ਹੋਏਗਾ। ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਸਰਬਜੀਤ ਕੌਰ ਮਾਣੂਕੇ ਜੀ, ਜਿਨ੍ਹਾਂ ਦਾ ਕਹਿਣਾ ਕਿ ਦਿੱਲੀ ਦੇ ਵਿੱਚ ਭਾਰੀ ਬਹੁਮਤ ਦੇ ਨਾਲ ਜਿਹੜੀ ਇਹ ਜਿੱਤ ਹਾਸਲ ਕਰਨ ਜਾ ਰਹੀ ਹੈ ਆਮ ਆਦਮੀ ਪਾਰਟੀ 2022 ਵਾਸਤੇ। ਵੀ ਇਹਨਾਂ ਨੇ ਕਿਹਾ ਕਿ 2022 ਵਿੱਚ ਵੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਬਿਲਕੁਲ ਆਪਣਾ ਸਰਕਾਰ ਜਿਹੜੀ ਆ ਬਣਾਏਗੀ। ਤਾਂ ਲੁਧਿਆਣਾ ਤੋਂ ਸਨਮਜੀਤ ਸਿੰਘ, ਲੁਧਿਆਣਾ ਟਾਈਮਜ਼।